हां जी, वाहिगुरु जी का खालसा, वाहिगुरु जी की फतेह। अज इस वीडियो विच गल करांगे अटक दरिया तो लैके नौशहरे दे मैदान तो हुंदे होए तरक्की दीयां पहाड़ियां तक लड़ी गई उस खूनी जंग दी, जिस नूं महाराजा रणजीत सिंह अपने जीवन दी सब तो खतरनाक जंग मानदे सन, जिस विच सरदार हरी सिंह नलुआ तो लैके शाम सिंह अटारी ते निदान सिंह पंजहत्ता तक सारे जरनैल ते अपनी पूरी जंगी ताकत झोंकण तो बाद भी खालसा फौजां नूं लंबे समय तक जूझना पिया सी। ते नाल ही जाणांगे बाबा अकाली फूला सिंह जी दीयां युद्ध नीतियां के किस तरह जथेदार साहब दीयां नीतियां ते पराक्रम दा सदका ए जित सिखां दी झोली विच पई। वैसे जे तुसी इस चैनल ते नवे आए हो तो चैनल नूं सबसक्राइब करके बैल आइकन प्रेस करके ऑल बटन ते क्लिक जरूर कर दिओ, क्योंकि इस चैनल ते सिख इतिहास नाल जुड़िया ओ खजाना तुहानूं मिलेगा जो असीं दावे नाल कहने हां कि यूट्यूब दे किसी होर चैनल ते नहीं। तुसी जेड़े टॉपिक बारे सोचते हो कि तुहानूं सब कुछ पता है, सब तो पहला उसे टॉपिक दा ही वीडियो देखियो। दावे नाल कहने हां कि तुहानूं 100 नवीं गल्लां पता लगणगियां। सक्सेस दारा चैनल दे कुछ शानदार वीडियोस इस तरह हन। गद्दारी करण सरदार हरी सिंह जी नलुआ दी शहीदी किस तरह हुई, बाबा बंदा सिंह जी बहादुर युद्ध नीतियां ते ओ इतिहास जो मूवी विच नहीं दिखाया गया, सरदार उधम सिंह जी ने जनरल डायर नूं मारिया ए गल झूठ है, चार साहबजादे जंगी नीतियां ते ओ इतिहास जो मूवी विच नहीं दिखाया गया, महाराजा रणजीत सिंह तो बाद सिख राज दा अंत किवें होया, दसम पिता श्री गुरु गोबिंद सिंह जी ने 3 विआह क्यों करवाए सन, की माई भाग कौर जी श्री गुरु गोबिंद सिंह जी सामने नगन ही रहिंदे सन, भाई बचित्र सिंह जी क्यों एक मुस्लिम बीबी ने उन्हां दी याद विच पूरी जिंदगी विआह नहीं करवाया, सिखां दी दिल्ली फतेह दा इतिहास क्यों सिखां ने दिल्ली जित के वापस दे दित्ती सी। इस तो अलावा होर भी बहुत सारे शानदार वीडियोस तुहानू इस चैनल ते देखण नू मिलणगे, ते कमेंट करके दस्सियो कि नैक्सट वीडियो तुसी किस टॉपिक ते देखना चाहुंदे हो। जथेदार जगतार सिंह जी हवारा, अमर शहीद बाबा दीप सिंह जी, सरदार करतार सिंह सराभा, ना तो आपां सबने सुनिया है पर इतिहास कोई नहीं जानता, या फिर हजारा गुमनाम लाशां दा वारस सरदार जसवंत सिंह जी खालड़ा। जेड़े वीडियो नू कमेंट सब तो वध मिलणगे अगला वीडियो उस टॉपिक ते। हां जी, वीडियो नू तुसी लाइक तां कर ही दित्ता होना, तां आओ चलो शुरू करिए। जदों मैं बाबा अकाली फूला सिंह जी ते रिसर्च करनी शुरू कीती तां इस वार भी ओही चुनौती सी जो बाकी पिछलियां वीडियोस विच रही सी, कि किसी भी स्रोत विच कोई बजवां ते पूरा इतिहास नहीं सी, ते जिहड़ियां इक्का दुक्का किताबां इस टॉपिक ते लिखियां गईयां उन्हां चों इक सी डॉक्टर हरी राम गुप्ता दी लिखी हिस्टरी ऑफ सिक्स द सिख कॉमनवेल्थ और द राइज एंड फॉल ऑफ सिख मिसल्स। हजारा कॉपीज विच विकण वाली इस बुक नूं पढ़न ते मैनूं बहुत ज्यादा हैरानी हुई, क्योंकि इहदे च जथेदार साहब दी छवी नूं बहुत ज्यादा विगाड़ के पेश कीता गया सी, उन्हां नूं कट्टरवादी विचारधारा वाले, छोटी छोटी गल ते खून खराबा करन वाले ते सिख ब्रिटिश जंगा लई जिम्मेवार ठहराया गया सी, जबकि बाबा अकाली फूला सिंह जी दी शख्सियत तां इन्नी उच्ची सुची सी कि उन्हां दा नाम सुन के दुश्मन फौजां दे सिपाही वी सत्कार वजों हथियार सुट के लड़न तों मना कर देंदे सन, खुद महाराजा रणजीत सिंह भी उन्हां सामने कदी उच्ची आवाज विच गल नहीं करदे सन। इह सारा इतिहास ते बाबा अकाली फूला सिंह जी दे जीवन नाल जुड़े कई इंटरेस्टिंग किस्से मैं पिछले वीडियो विच शेयर कर चुकिया हाँ, पर ओह वीडियो काफ़ी लम्मा हो रहा सी, इसे लई मैं सैकेंड पार्ट बनाया है। ते आओ हुण आपां अपनी सुरत नूं लै चलिए अफगानिस्तान दे उन्हां पहाड़ी इलाकियां च जिथों इस खूनी जंग दी दास्तान शुरू होई सी, जिहदे च एशिया दीआं तो सब तो ताकतवर ते दलेर कौमां आमणे सामणे सन। एक पासे सन ओह अफगानी दरिंदे जो सैकड़े सालां तो हिंदुस्तान दी पत्त रोलदे आए सन, जदों जी करदा सी भारत चो धीआं भैणां चुक लिआउंदे सन, रज के उन्हां दी इज्जत रोलदे सन ते फिर उन्हां मासूम बीबियां नूं टके टके ते काबुल दे बाजारां विच वेच दिंदे सन, ते दूजे पासे सन ओह सूरमे जिहड़े अपने गुरुआं दे विखाए राह ते चलदिआं पीढ़ियां तों ही जबर ते जुल्म नाल टाकरा लै के मजलूमां दी रक्षा करदे आए सन। उस समय काबुल दा जरनैल सी अजीम खान एक दिन ओह दरियाए लोढा ते कंडे कंडे सैर कर रहा सी, एक उच्ची पहाड़ी चोटी ते पहुंच के उसने सरसरी नज़र मारी तां ओह की वेखदा है कि चारे पासे बहुत सारे किले बन गए हन ते उन्हां सब ते खालसाई परचम लहरा रहे हन। ਉਹ ਅੱਗ ਬਬੂਲਾ ਹੋ ਉੱਠਦਾ ਹੈ, ਕਹਿੰਦਾ ਹੈ ਕਿ ਇਹ ਸਾਡਾ ਦੇਸ਼ ਸੀ ਜੋ ਇਹਨਾਂ ਸਿੱਖਾਂ ਨੇ ਆ ਕੇ ਮੱਲ ਲਿਆ ਹੈ, ਇਹਨਾਂ ਦਰਿਆਏ ਖੈਬਰ ਤੋਂ ਆ ਕੇ ਸਾਡਾ ਰਾਹ ਬੰਦ ਕਰ ਦਿੱਤਾ, ਸਾਡੀਆਂ ਲੁੱਟਾਂ ਖੋਹਾਂ ਬੰਦ ਹੋ ਗਈਆਂ ਤੇ ਅਸੀਂ ਭੁੱਖੇ ਮਰ ਰਹੇ ਹਾਂ ਤੇ ਇਹ ਇੱਥੋਂ ਦੇ ਮਾਲਕ ਬਣੇ ਬੈਠੇ ਹਨ। ਉਸੇ ਸਮੇਂ ਉਸਨੇ ਆਪਣਾ ਰਾਜ ਵਾਪਸ ਲੈਣ ਦੀ ਮਨ ਵਿੱਚ ਠਾਨ ਜਿਹਾਦ ਦੇ ਨਾਮ ਤੇ ਫੌਜ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਮੁਸਲਮਾਨ ਸ਼ਾਸਕਾਂ ਲਈ ਇੱਕ ਬੜਾ ਹੀ ਸੌਖਾ ਤਰੀਕਾ ਸੀ ਬਿਨਾਂ ਖਰਚੇ ਦੇ ਮਰ ਮਿਟਣ ਵਾਲੀ ਵੱਡੀ ਫੌਜ ਇਕੱਠੀ ਕਰਨ ਦਾ, ਕਿ ਜਿਹਾਦ ਦਾ ਨਾਰਾ ਲਾ ਦਿਓ, ਰੌਲਾ ਪਾ ਦਿਓ ਕਿ ਇਕੱਠੇ ਹੋ ਜਾਓ, ਸਾਡੇ ਧਰਮ ਨੂੰ ਖਤਰਾ ਹੈ। ਕਾਜ਼ੀਆਂ ਤੇ ਮੌਲਵੀਆਂ ਨੇ ਆਪੋ ਆਪਣੇ ਇਲਾਕਿਆਂ 'ਚ ਜਾ ਕੇ ਨੌਜਵਾਨਾਂ ਨੂੰ ਯੁੱਧ ਲਈ ਪ੍ਰੇਰਿਤ ਕਰਨਾ ਸ਼ੁਰੂ ਕੀਤਾ ਕਿ ਉੱਠੋ, ਤੁਸੀਂ ਉਸੇ ਕੌਮ ਦੇ ਵਾਰਸ ਹੋ ਜਿਹੜੇ ਜਦੋਂ ਮਰਜ਼ੀ ਜੀ ਕਰਦਾ ਸੀ
मुठ्ठी भर योधे जाके हिंदुस्तान चो गड्डियां दे गड्डे हीरे मोती सोना चांदी ते औरतां नू चुक लिआउंदे सन। अज तुहानू की हो गया है, क्यों कौम दा नक नीवा कर रहे हो? उठो, इन्हां सिखां तों अपना राज वापस लईए। जदों मौलवियां ने आपो अपने इलाकियां च जाके नौजवानां नू उकसाया तां कंधार, काबुल, ईरान, अफगानिस्तान ते होर बहुत सारे इलाकियां चों हर पासे नौजवान जुटने शुरू हो गए ते हौली हौली 65,000 दी वड्डी फौज इकट्ठी हो गई, जिन्हां अजीम खान की अगवाई विच दरियाए खैबर राहीं पेशावर ते हमला कर दिता। पेशावर ते राज सिखां दा ही सी, पर गद्दी ते उस समय अजीम खान दा भरा यार मुहम्मद खान काबिज सी, जिसने लगभग 2 साल पहले सिखां तो जंग हारन तो बाद 50 लाख रुपए जुर्माना ते कुछ कीमती घोड़े दे के अधीनगी मनी सी ते हर साल 8 लाख रुपए टैक्स भरदा सी, पर अंदरों अपने भरा नाल ही रलिया होया सी। अजीम खान दे आउण ते ओह किला खाली करके पासे हो गया ते उन्होंने आसानी नाल पेशावर ते कब्जा कर लिया। इस तों बाद अजीम खान दा हौसला इन्ना वध गया कि उन्होंने अगे वध के अटक दरिया ते बने जहांगीरी दे किले ते भी कब्जा कर लिया। ਇਹ ਖਬਰ ਜਦੋਂ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚੀ ਤਾਂ ਉਹ ਅੱਗ ਬਬੂਲਾ ਹੋ ਉੱਠਿਆ। ਉਹਨਾਂ ਨੇ ਤੁਰੰਤ ਸਰਦਾਰ ਹਰੀ ਸਿੰਘ ਨਲੂਆ ਤੇ ਸ਼ਹਿਜ਼ਾਦਾ ਸ਼ੇਰ ਸਿੰਘ ਦੀ ਅਗਵਾਈ ਵਿੱਚ ਪਹਿਲੀ ਫੌਜੀ ਪਲਟਨ ਅਟਕ ਵੱਲ ਤੋਰ ਦਿੱਤੀ ਤੇ ਉਸ ਤੋਂ ਬਾਅਦ ਐਮਰਜੈਂਸੀ ਮੀਟਿੰਗ ਬੁਲਾ ਕੇ ਦੂਸਰੀ, ਤੀਸਰੀ ਤੇ ਚੌਥੀ ਪਲਟਨ ਹੇਠ ਆਪਣੀ ਸਾਰੀ ਜੰਗੀ ਫੌਜ ਭੇਜ ਦਿੱਤੀ। ਜਨਰਲ ਵੈਂਤੂਰਾ ਤੇ ਅਲਾਰਡ, ਜੋ ਕਿ ਤੋਪਖਾਨੇ ਦੇ ਇੰਚਾਰਜ ਸਨ, ਉਹਨਾਂ ਨੂੰ ਵੀ ਤੁਰੰਤ ਉੱਥੇ ਪਹੁੰਚਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਇਹ ਲੜਾਈ ਕਿੰਨੇ ਵੱਡੇ ਪੱਧਰ ਤੇ ਹੋਣ ਵਾਲੀ ਸੀ, ਮਹਾਰਾਜਾ ਰਣਜੀਤ ਸਿੰਘ ਇਹ ਚੰਗੀ ਤਰ੍ਹਾਂ ਅੰਦਾਜ਼ਾ ਲਗਾ ਚੁੱਕੇ ਸਨ, ਇਸ ਲਈ ਉਹ ਆਪਣੀ ਪੂਰੀ ਜੰਗੀ ਤਾਕਤ ਝੋਂਕ ਰਹੇ ਸਨ। ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਨਿਧਾਨ ਸਿੰਘ ਪੰਜ ਹੱਥਾ, ਸਰਦਾਰ ਸ਼ਾਮ ਸਿੰਘ ਅਟਾਰੀ, ਬਾਬਾ ਵੀਰ ਸਿੰਘ ਜੀ ਨੁਰੰਗਾਬਾਦੀ, ਸਰਦਾਰ ਜੱਸਾ ਸਿੰਘ ਅੱਲੂਵਾਲੀਆ, ਸਰਦਾਰ ਦੇਸਾ ਸਿੰਘ ਮਜੀਠੀਆ ਆਪਣੇ ਸਾਰੇ ਜਰਨੈਲਾਂ ਨੂੰ ਆਪੋ ਆਪਣੀ ਪਲਟਨ ਦੇ ਕੇ ਭੇਜਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆਪ ਚੱਲ ਕੇ ਬਾਬਾ ਅਕਾਲੀ ਫੂਲਾ ਸਿੰਘ ਜੀ ਕੋਲ ਗਏ। ਉਹਨਾਂ ਨੂੰ ਪੂਰੀ ਗੱਲ ਦੱਸੀ ਤੇ ਸੰਕਟ ਸਮੇਂ ਨਾਲ ਚੱਲਣ ਦੀ ਬੇਨਤੀ ਕੀਤੀ। ਇਸ ਤੋਂ ਬਾਅਦ ਬਾਬਾ ਅਕਾਲੀ ਫੂਲਾ ਸਿੰਘ ਜੀ ਆਪਣੇ ਨਿਹੰਗ ਸਿੰਘਾਂ ਦਾ ਜੱਥਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀ ਪਲਟਨ ਦੇ ਨਾਲ ਅਟਕ ਵੱਲ ਤੁਰ ਪਏ, ਜਿਹੜੇ ਜਹਾਂਗੀਰੀ ਦੇ ਕਿਲੇ ਤੇ ਕਬਜ਼ਾ ਹੋਇਆ ਸੀ। ਉਹ ਅਟਕ ਦਰਿਆ ਦੇ ਵਿੱਚ ਇੱਕ ਟਾਪੂ ਤੇ ਬਣਿਆ ਹੋਇਆ ਸੀ। ਦੋਵੇਂ ਪਾਸੇ ਦੀਆਂ ਫੌਜਾਂ ਨੂੰ ਦਰਿਆ ਪਾਰ ਕਰਕੇ ਉਸ ਟਾਪੂ ਤੇ ਪਹੁੰਚਣਾ ਪੈਂਦਾ ਸੀ। ਦਰਿਆ ਦਾ ਨਾਮ ਅਟਕ ਇਸ ਲਈ ਪਿਆ ਸੀ ਕਿਉਂਕਿ ਪਹਾੜੀ ਇਲਾਕੇ 'ਚ ਬਹੁਤ ਤੇਜ਼ੀ ਨਾਲ ਵਹਿਣ ਵਾਲਾ ਦਰਿਆ ਸੀ। ਜਿਹੜੀ ਫੌਜ ਵੀ ਉਸਨੂੰ ਪਾਰ ਕਰਨ ਆਉਂਦੀ ਸੀ ਉਹ ਬਸ ਕੰਢੇ ਤੇ ਅਟਕ ਕੇ ਹੀ ਰਹਿ ਜਾਂਦੀ ਸੀ। ਪਰ ਸਭ ਤੋਂ ਪਹਿਲਾਂ ਉੱਥੇ ਪਹੁੰਚੀ ਸਰਦਾਰ ਹਰੀ ਸਿੰਘ ਨਲੂਆ ਤੇ ਸ਼ਹਿਜ਼ਾਦਾ ਸ਼ੇਰ ਸਿੰਘ ਦੀ ਪਲਟਨ ਨੇ ਇੱਕ ਬੜੀ ਹੀ ਤਗੜੀ ਜੁਗਤ ਲੜਾਈ। ਉਹਨਾਂ ਕਿਸ਼ਤੀਆਂ ਦਾ ਪੁਲ ਬਣਾ ਕੇ ਬੜੀ ਹੀ ਆਸਾਨੀ ਨਾਲ ਅਟਕ ਦਰਿਆ ਨੂੰ ਪਾਰ ਕਰ ਲਿਆ ਤੇ ਸਿਰਫ 5 ਘੰਟੇ ਦੀ ਲੜਾਈ ਤੋਂ ਬਾਅਦ ਉਹਨਾਂ ਨੇ ਅਫਗਾਨਾਂ ਨੂੰ ਉੱਥੋਂ ਕੁੱਟ ਕੇ ਭਜਾ ਦਿੱਤਾ ਤੇ ਜਹਾਂਗੀਰੀ ਦੇ ਕਿਲੇ ਤੇ ਕਬਜ਼ਾ ਕਰ ਲਿਆ। ਇਸ ਹਾਰ ਦਾ ਪਤਾ ਜਦੋਂ ਅਜੀਮ ਖਾਨ ਨੂੰ ਚੱਲਿਆ ਤਾਂ ਉਹਨੇ ਪਲਟਵਾਰ ਕਰਦਿਆਂ 24,000 ਦੀ ਵੱਡੀ ਫੌਜ ਦੁਬਾਰਾ ਜਹਾਂਗੀਰੀ ਦੇ ਕਿਲੇ ਵੱਲ ਭੇਜ ਦਿੱਤੀ। ਜਿਹੜੀ ਸਿੱਖ ਫੌਜ ਨੇ ਕਿਲੇ ਤੇ ਕਬਜ਼ਾ ਕੀਤਾ ਸੀ, ਸੁਭਾਵਕ ਜੀ ਗੱਲ ਹੈ ਕਿ ਦੁਸ਼ਮਣ ਨੂੰ ਆਉਂਦਾ ਵੇਖ ਕੇ ਉਹ ਕਿਲਾ ਮੱਲਣ ਲਈ ਅੰਦਰ ਵੜ ਗਏ ਤੇ ਅਫਗਾਨਾਂ ਨੇ ਬਾਹਰੋਂ ਆ ਕੇ ਕਿਲੇ ਨੂੰ ਘੇਰਾ ਪਾ ਲਿਆ, ਜਿਸ ਕਾਰਨ ਹਰੀ ਸਿੰਘ ਨਲੂਆ ਹੁਣੀ ਅੰਦਰ ਹੀ ਕਰਕੇ ਰਹਿ ਗਏ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਤੇ ਬਾਕੀ ਜਰਨੈਲਾਂ ਦੀਆਂ ਪਲਟਣਾਂ ਅਟਕ ਦੇ ਪਰਲੇ ਪਾਸੇ ਪਹੁੰਚੀਆਂ ਤੇ ਦਰਿਆ ਨੂੰ ਪਾਰ ਕਰਨ ਲੱਗੀਆਂ ਤਾਂ ਅਫਗਾਨਾਂ ਨੇ ਬਰੂਦ ਨਾਲ ਪੁਲ ਉਡਾ ਦਿੱਤਾ। ਹੁਣ ਖਾਲਸਾ ਫੌਜ ਸਾਹਮਣੇ ਅਟਕ ਨੂੰ ਪਾਰ ਕਰਨ ਦੀ ਇੱਕ ਵੱਡੀ ਸਮੱਸਿਆ ਖੜੀ ਹੈ। ਹੁਣ ਖੜੇ ਪੈਰ ਕਿਸ਼ਤੀਆਂ ਲਿਆ ਕੇ ਪੁਲ ਕਿੱਥੋਂ ਤਿਆਰ ਕੀਤਾ ਜਾ ਸਕਦਾ ਸੀ ਤੇ ਜੇ ਦਰਿਆ ਨੂੰ ਪਾਰ ਕਰਨ ਵਿੱਚ ਦੇਰੀ ਹੁੰਦੀ ਤਾਂ ਕਿਲੇ ਵਿੱਚ ਘਿਰੀ ਫੌਜ ਦਾ ਨੁਕਸਾਨ ਹੋ ਸਕਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਪੁੱਛਿਆ ਕਿ ਜਥੇਦਾਰ ਸਾਹਿਬ ਬੜੀ ਹੀ ਵਿਪਦਾ ਪਰਿਸਥਿਤੀ ਬਣ ਚੁੱਕੀ ਹੈ, ਦੱਸੋ ਕੀ ਕੀਤਾ ਜਾਵੇ? ਜਥੇਦਾਰ ਜੀ ਫਰਮਾਏ, ਇਹਦੇ 'ਚ ਮੁਸ਼ਕਲ ਵਾਲੀ ਕੀ ਗੱਲ ਹੈ ਰਣਜੀਤ ਸਿੰਘ? ਆਪਾਂ ਤੁਰਨ ਲੱਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਗਿਆ ਲੈ ਕੇ ਤੁਰੇ ਸਾਂ, ਇੱਥੇ ਇੱਕ ਵਾਰ ਫਿਰ ਉਹਨਾਂ ਨੂੰ ਰਾਹ ਵਿਖਾਉਣ ਲਈ ਬੇਨਤੀ ਕਰ ਦਿੰਦੇ ਹਾਂ। ਇਸ ਤੋਂ ਅੱਗੇ ਦਾ ਸਾਰਾ ਹੀ ਵਾਕਿਆ ਇੱਕ ਬੜੀ ਹੀ ਇਤਿਹਾਸਿਕ ਘਟਨਾ ਹੈ, ਜਿਸ ਨੂੰ ਜ਼ਿਆਦਾਤਰ ਇਤਿਹਾਸਕਾਰਾਂ ਨੇ ਬਹੁਤ ਹੀ ਜ਼ਿਆਦਾ ਵਧਾ ਚੜਾ ਕੇ ਤੇ ਮਸਾਲਾ ਲਾ ਕੇ ਪੇਸ਼ ਕੀਤਾ ਹੈ। ਪਰ ਮੇਰੀ ਹਮੇਸ਼ਾ ਤੋਂ ਹੀ ਕੋਸ਼ਿਸ਼ ਰਹੀ ਹੈ ਕਿ ਆਪਣੀ ਕੌਮ ਦਾ ਸੱਚਾ ਤੇ ਸਹੀ ਇਤਿਹਾਸ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਭਾਵੇਂ ਉਹ ਦੈਤਕ ਥਾਵਾਂ ਤੇ ਪਰੀ ਕਹਾਣੀ ਤਰ੍ਹਾਂ ਰੋਮਾਂਚਕ ਨਾ ਹੀ ਹੋਵੇ। ਜ਼ਿਆਦਾਤਰ ਸਰੋਤਾਂ ਵਿੱਚ ਦੱਸਿਆ ਗਿਆ ਹੈ ਕਿ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਮਹਾਰਾਜ ਨੂੰ ਯਾਦ ਕਰਦੇ ਹੋਏ ਅਰਦਾਸ ਬੇਨਤੀ ਕੀਤੀ। ਅਰਦਾਸ ਕਰਦਿਆਂ ਹੀ ਅਟਕ ਦਰਿਆ ਦਾ ਪਾਣੀ ਥੱਲੇ ਉੱਤਰ ਆਇਆ ਤੇ ਫੌਜਾਂ ਨੇ ਆਸਾਨੀ ਨਾਲ ਦਰਿਆ ਨੂੰ ਪਾਰ ਕਰ ਲਿਆ। ਇਹ ਸਾਰੀਆਂ ਗੱਲਾਂ ਬਿਲਕੁਲ ਹੀ ਮਨ ਘੜਤ ਹਨ। ਪਹਿਲੀ ਗੱਲ ਤਾਂ ਅਰਦਾਸ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਕੀਤੀ ਸੀ, ਨਾ ਕਿ ਮਹਾਰਾਜਾ ਰਣਜੀਤ ਸਿੰਘ ਨੇ। ਜਦੋਂ ਗੁਰੂ ਮਰਿਆਦਾ ਅਨੁਸਾਰ ਗੁਰੂ ਸਾਹਿਬ ਨਾਲ ਕੋਈ ਖੁਸ਼ੀ ਸਾਂਝੀ ਕਰਨੀ ਹੋਵੇ, ਕਿਸੇ ਗੱਲ ਦੀ ਆਗਿਆ ਲੈਣੀ ਹੋਵੇ, ਦੁੱਖ, ਬਿਮਾਰੀ ਜਾਂ ਸੰਕਟ ਸਮੇਂ ਖੁਸ਼ਾਮਦੀ ਮੰਗਣੀ ਹੋਵੇ, ਤਾਂ ਇਹੋ ਜਿਹੇ ਹਰ ਮੌਕੇ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਅਰਦਾਸ ਗ੍ਰੰਥੀ ਸਿੰਘ ਸਾਹਿਬਾਨ ਤੋਂ ਕਰਵਾਈ ਜਾਂਦੀ ਹੈ। ਭਾਵੇਂ ਅਰਦਾਸ ਕਰਾਉਣ ਵਾਲਾ ਸਾਰਾ ਪਰਿਵਾਰ ਗੁਰਸਿੱਖਾਂ ਦਾ ਹੋਵੇ, ਸਭ ਨੂੰ ਅਰਦਾਸ ਆਉਂਦੀ ਹੋਵੇ, ਇੱਥੋਂ ਤੱਕ ਕਿ ਭਾਵੇਂ ਉਹਨਾਂ ਨੇ ਆਪਣੇ ਘਰ ਵਿੱਚ ਗੁਰੂ ਮਹਾਰਾਜ ਦਾ ਸਰੂਪ ਰੱਖਿਆ ਹੋਵੇ, ਜਿੱਥੇ ਉਹ ਸਵੇਰੇ ਸ਼ਾਮ ਅਰਦਾਸ ਕਰਦੇ ਹੋਣ, ਪਰ ਮੌਕੇ 'ਤੇ ਅਰਦਾਸ ਗ੍ਰੰਥੀ ਸਿੰਘ ਸਾਹਿਬਾਨ ਹੀ ਕਰਦੇ ਹਨ।
ते जिथे श्री अकाल तख्त साहब जी के जथेदार पंथ की सब तो उच्चे अहदे वाले अरदासिए सिंह मौजूद सन उत्थे अरदास महाराजा रणजीत सिंह ने थोड़ी करनी सी और अरदास बाबा अकाली फूला सिंह जी ने की सी। दूजा अनेक विद्वाना ने अपनी लिखतों में लिखा है कि अरदास की तो अटक दरिया का पानी थले उतर आया। इतों तक के दो लिखतों में तो यह भी लिखा है कि उस समय बाबा बीर सिंह औरंगाबादी भी नाल सन ते जदों उन्होंने अपना हाथी दरिया में उतारिया तो पानी उसके गोड्या तक आ रहा सी। पर यह सारिया मनघड़त गल्लां लिखारियां ने अपनी लिखतों इंटरस्टिंग बनाने ही लिखिया हैं। सच्चाई नाल इसका कोई लेना देना नहीं। साडा सिख धर्म तो बहुत ही ज़्यादा सरल सीधा ते स्पष्ट है। इहदे च चमत्कार कोतक वर शराप इन्हां सब की कोई थां नहीं। वह तो आप ही पता नहीं क्यों लोगों मगर लग के इसनों कॉम्प्लीकेटड बनाई जा रहे हैं। नहीं तो स्थितियां तो दसम पिता श्री गुरु गोबिंद सिंह जी सामने भी बिल्कुल इहोजिया ही सन। इत्थे अटक दरिया पार करना सी ते उत्थे सरसे विच हड़ आया होया सी। जे चमत्कार या कोतक ही विखाउणा हुंदा तां गुरु साहिब किहड़ा सरसे दा पानी रोक नहीं सकदे सन। पर नहीं, उह अपने धर्म ते सिधांतां ते ही अडोल रहे। गुरु साहिब चमत्कार नहीं विखाउंदे, उह सिख नूं विपदा नाल लड़न दी समर्था बख्शदे हन। ते इत्थे भी बिल्कुल एवें ही होया। अरदास करन तों बाद बाबा अकाली फूला सिंह जी ने दरिया नूं पार करन लई सब तों सही थां लभण दी कोशिश कीती। लगभग डेढ़ घंटे तक उह इसे कम विच रुझे रहे। घोड़े ते सवार कदी दरिया विच कुछ मीटर अगे तक जांदे ते कदी वापस मुड़ आउंदे। आखिरकार दो घंटे की जद्दोजहद तो बाद एक थां ते उन्होंने दरिया विच अपना घोड़ा ठेल दिता ते सिर उत्तों तलवार घुमा के फौज नूं मगरे उसे लीह ते तुरे आउण दा इशारा कीता। पहाड़ी इलाकों च थावां उच्चियां नीवियां होण करके कुछ उच्चियां थावां ते पानी दा वेग थोड़ा घट हुंदा है। इह वी इहो जिही इक थां सी। इत्थे दरिया पार करना थोड़ा सौखा सी, फिर भी दरिया तां दरिया ही हुंदा है, उह वी अटक। टापू तक पहुंचण लई फौजां नूं कई घंटे तक जद्दोजहद करनी पई। इतों तक कि सोहण सिंह शीतल जी ने अपने लिखतों में काफ़ी फौजियों के रुट जाने की भी गल की है। पर इन्नी वड्डी फौज नूं लैके हड़ आए दरिया नूं बहुत घट नुकसान दे नाल पार कर लेना दुश्मन फौज के हौसले उड़ा देने लिए काफ़ी सी। अफगानी सोच सोच के हैरान हो रहे सन कि भला यह कोई इहो जी फौज है जेडे बिना किसी पुल तो भी दरिया पार करके इन्नी छेती वधे आ रहे हैं। जदों जकारियां दी असमान पाड़ दियां आवाज़ां नाल अटक दरिया गूंज उठा ਤਾਂ ਆਪਣੇ ਨਾਲੋਂ ਤਿੰਨ ਗੁਣਾ ਵੱਡੀ ਫੌਜ ਨੂੰ ਸਿਰ 'ਤੇ ਆਉਣ ਦਾ ਵੇਖ ਕੇ ਅਫਗਾਨੀਆਂ ਦੇ ਹੌਂਸਲੇ ਪਸਤ ਹੋ ਗਏ ਅਤੇ ਉਹਨਾਂ ਨੇ ਘੇਰਾ ਛੱਡ ਕੇ ਭੱਜਣ 'ਚ ਹੀ ਭਲਾਈ ਸਮਝੀ। ਅਫਗਾਨੀਆਂ ਨੂੰ ਭੱਜਦਾ ਵੇਖ ਸਿੱਖਾਂ ਨੇ ਫਤਿਹ ਦੇ ਜਕਾਰੇ ਲਾ ਦਿੱਤੇ। ਚਾਰੇ ਪਾਸੇ ਜਸ਼ਨ ਦਾ ਮਾਹੌਲ ਬਣ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਵਧਾਈਆਂ ਮਿਲਣ ਲੱਗ ਪਈਆਂ। ਉਸੇ ਸਮੇਂ ਹਰੀ ਸਿੰਘ ਨਲੂਆ ਕਿਲ੍ਹੇ ਤੋਂ ਬਾਹਰ ਨਿਕਲ ਆਏ। ਕਹਿਣ ਲੱਗੇ ਕਿ ਮੈਨੂੰ ਦਾਲ 'ਚ ਕੁਝ ਕਾਲਾ ਲੱਗਦਾ ਹੈ। ਇਹ ਅਫਗਾਨੀ ਸਿਰੇ 'ਤੇ ਬਹਾਦਰ ਲੜਾਕੇ ਹੁੰਦੇ ਹਨ, ਇਹ ਬਿਨਾਂ ਲੜੇ ਇੰਨੀ ਛੇਤੀ ਹਾਰ ਨਹੀਂ ਮੰਨ ਸਕਦੇ। ਉਸੇ ਸਮੇਂ ਇੱਕ ਸੂਈਆ ਆ ਕੇ ਖਬਰ ਦਿੰਦਾ ਹੈ ਕਿ ਖਾਲਸਾ ਜੀ ਇਹਨਾਂ ਨੂੰ ਭੱਜੇ ਨਾ ਸਮਝੋ, ਇਹ ਆਪਾਂ ਨੂੰ ਫਸਾਉਣ ਲਈ ਦੁਸ਼ਮਣ ਦੀ ਚਾਲ ਹੈ। ਉਹ ਸਾਹਮਣੇ 2 ਮੀਲ ਉੱਚੀ ਤਰਕੀ ਪਹਾੜੀ 'ਚ ਇਹਨਾਂ ਅਫਗਾਨਾਂ ਨੇ ਬੜੀ ਮਜ਼ਬੂਤ ਮੋਰਚਾਬੰਦੀ ਕਰ ਰੱਖੀ ਹੈ। ਇਹ ਇਸ ਮੌਕੇ ਦੀ ਭਾਲ ਵਿੱਚ ਸਨ ਕਿ ਜਦੋਂ ਆਪਾਂ ਭੱਜਦੀਆਂ ਫੌਜਾਂ ਦਾ ਪਿੱਛਾ ਕਰਨ ਜਾਵਾਂਗੇ ਤਾਂ ਇਹ ਇੱਕਦਮ ਪਲਟਵਾਰ ਕਰਕੇ ਸਾਡਾ ਭਾਰੀ ਨੁਕਸਾਨ ਕਰਨਗੇ। ਇਸ ਤੋਂ ਬਾਅਦ ਸਾਰੀ ਸਿੱਖ ਫੌਜ ਨੇ ਅਫਗਾਨਾਂ ਵਾਲੇ ਪਾਸੇ ਅਟਕ ਦਰਿਆ ਪਾਰ ਕੀਤਾ ਅਤੇ ਅਖੌੜੇ ਦੇ ਮੈਦਾਨ ਵਿੱਚ ਜਾ ਕੇ ਪੜਾਅ ਲਾਇਆ। ਦੱਸਣਯੋਗ ਗੱਲ ਹੈ ਕਿ ਅਟਕ ਦੇ ਇਸ ਪਾਸੇ ਪੁਲ ਬਣਿਆ ਹੋਇਆ ਸੀ। ਪੜਾਅ ਲਾਉਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਾਰੇ ਮੁੱਖ ਜਰਨੈਲਾਂ ਨਾਲ ਇੱਕ ਮੀਟਿੰਗ ਬੁਲਾਈ ਤਾਂ ਜੋ ਅੱਗੇ ਦੀ ਰਣਨੀਤੀ ਤਿਆਰ ਕੀਤੀ ਜਾ ਸਕੇ। ਕਿਸੇ ਨੇ ਆਪਣਾ ਸੁਝਾਅ ਦਿੱਤਾ ਕਿ ਅਸੀਂ ਪਿੱਛੋਂ ਚੱਲ ਕੇ ਆਏ ਹਾਂ, ਥੱਕ ਕੇ ਚੂਰ ਹਾਂ, ਕਿਉਂ ਨਾ ਆਪਾਂ ਰਾਤ ਰਾਤ ਦੇ ਉੱਤੇ ਸਾਹ ਲੈ ਲਈਏ ਅਤੇ ਸਵੇਰੇ ਪੂਰੀ ਤਾਕਤ ਨਾਲ ਹਮਲਾ ਕਰ ਦੇਈਏ। ਲਗਭਗ ਸਭ ਨੂੰ ਇਹ ਵਿਚਾਰ ਪਸੰਦ ਆਇਆ ਅਤੇ ਸਾਰੇ ਹੀ ਰਾਜ਼ੀ ਹੋ ਗਏ। ਪਰ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਦਿਮਾਗ ਯੁੱਧ ਨੀਤੀਆਂ 'ਚ ਬੜਾ ਤੇਜ਼ ਚੱਲਦਾ ਸੀ। ਜਿੱਥੇ ਬਾਕੀ ਸਾਰੇ ਜਰਨੈਲ ਸੋਚਣਾ ਬੰਦ ਕਰਦੇ ਸਨ, ਉੱਥੋਂ ਬਾਬਾ ਜੀ ਸੋਚਣਾ ਸ਼ੁਰੂ ਕਰਦੇ ਸਨ। ਉਹਨਾਂ ਖੜ੍ਹੇ ਹੋ ਕੇ ਪੁੱਛਿਆ, ਰਣਜੀਤ ਸਿੰਘ ਇੱਕ ਗੱਲ ਦਾ ਜਵਾਬ ਦੇ ਕਿ ਆਪਾਂ ਆਪਣੀ ਸਾਰੀ ਜੰਗੀ ਤਾਕਤ ਸਾਰੇ ਫੌਜੀ ਲਾਹੌਰ ਤੋਂ ਲੈ ਆਏ ਹਾਂ ਜਾਂ ਅਜੇ ਕੁਝ ਬਾਕੀ ਰਹਿ ਗਿਆ ਹੈ। ਮਹਾਰਾਜਾ ਨੇ ਜਵਾਬ ਦਿੱਤਾ ਕਿ ਜਥੇਦਾਰ ਸਾਹਿਬ, ਮੈਂ ਅੰਦਾਜ਼ਾ ਲਾ ਲਿਆ ਸੀ ਕਿ ਇਹ ਜੰਗ ਕਿੰਨੀ ਖਤਰਨਾਕ ਹੋਣ ਵਾਲੀ ਹੈ, ਸੋ ਮੈਂ ਆਪਣੀ ਸਾਰੀ ਜੰਗੀ ਤਾਕਤ ਸਭ ਕੁਝ ਇੱਥੇ ਲੈ ਆਇਆ ਹਾਂ, ਇੱਥੋਂ ਤੱਕ ਕਿ ਤੁਹਾਨੂੰ ਨਾਲ ਲੈ ਕੇ ਮੈਂ ਆਪ ਇੱਥੇ ਪਹੁੰਚਿਆ ਹਾਂ। ਤਾਂ ਰਣਜੀਤ ਸਿੰਘ ਮੇਰੀ ਗੱਲ ਧਿਆਨ ਨਾਲ ਸੁਣੀ, ਆਪਾਂ ਆਪਣਾ ਸਭ ਕੁਝ ਲੈ ਆਏ ਹਾਂ, ਪਿੱਛੇ ਕੁਝ ਨਹੀਂ ਬਚਿਆ। ਹਾਂ, ਤੋਪਖਾਨਾ ਰਹਿ ਗਿਆ ਹੈ, ਉਹ ਵੀ ਕੁਝ ਸਮੇਂ ਵਿੱਚ ਪਹੁੰਚ ਜਾਊਗਾ, ਪਰ ਜੇ ਆਪਾਂ ਹਮਲਾ ਕਰਨ 'ਚ ਦੇਰੀ ਕੀਤੀ ਤਾਂ ਕਾਬੁਲ ਇੱਥੋਂ ਬਹੁਤ ਨੇੜੇ ਹੈ। ਮੌਲਵੀਆਂ ਦੇ ਉਕਸਾਏ ਨੌਜਵਾਨ ਦਿਨੋਂ ਦਿਨ ਆ ਕੇ ਫੌਜ ਵਿੱਚ ਜੁੜਦੇ ਰਹਿਣਗੇ। ਬਸ ਸਮਝ ਲਓ ਕਿ ਆਪਾਂ ਆਰਾਮ ਨਹੀਂ ਕਰ ਰਹੇ, ਆਪਾਂ ਆਪਣੇ ਦੁਸ਼ਮਣ ਨੂੰ ਤਾਕਤ ਵਧਾਉਣ ਦਾ ਮੌਕਾ ਦੇ ਰਹੇ ਹਾਂ, ਆਪਾਂ ਨੂੰ ਹੁਣੇ ਇਸੇ ਸਮੇਂ ਹਮਲਾ ਕਰ ਦੇਣਾ ਚਾਹੀਦਾ ਹੈ। ਅਤੇ ਰਹੀ ਗੱਲ ਫੌਜ ਦੇ ਥੱਕਣ ਦੀ, ਤਾਂ ਖਾਲਸਾ ਕਦੀ ਥੱਕਦਾ ਨਹੀਂ। ਜਦੋਂ ਥਕਾਵਟ ਹੋਵੇ ਗੁਰੂ ਦੀ ਦੇਗ ਵਿੱਚ ਇੰਨੀ ਸ਼ਕਤੀ ਹੁੰਦੀ ਹੈ। ਤੁਸੀਂ ਅਰਦਾਸ ਕਰਕੇ ਇਹਨਾਂ ਨੂੰ ਮਹਾਰਾਜ ਦੀ ਦੇਗ ਦਾ ਪ੍ਰਸ਼ਾਦ ਛਕਾ ਦਿਓ, ਇਹ ਉਸੇ ਵੇਲੇ ਤਰੋਤਾਜ਼ਾ ਹੋ ਜਾਣਗੇ।
ਬਾਬਾ ਅਕਾਲੀ ਫੂਲਾ ਸਿੰਘ ਜੀ ਦੀ ਕਹੀ ਇਹ ਗੱਲ ਸਭ ਨੂੰ ਪਾ ਗਈ ਤੇ ਸਰਬਸਹਿਮਤੀ ਨਾਲ ਉਸੇ ਸਮੇਂ ਹਮਲਾ ਕਰਨ ਦਾ ਫੈਸਲਾ ਕੀਤਾ ਗਿਆ। ਫੂਲਾ ਸਿੰਘ ਜੀ ਨੇ ਪੁੱਛਿਆ ਕਿ ਕਿਸੇ ਦੇ ਮਨ ਵਿੱਚ ਕੋਈ ਸਵਾਲ ਹੈ ਤਾਂ ਹੁਣੇ ਪੁੱਛ ਲਓ, ਉਸ ਤੋਂ ਬਾਅਦ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਅਰਦਾਸ ਗੁਜ਼ਾਰੀਏ। ਉਸ ਸਮੇਂ ਖਾਲਸਾ ਫੌਜਾਂ ਜਿੱਥੇ ਵੀ ਜਾਂਦੀਆਂ ਸਨ ਇੱਕ ਸ਼ਾਨਦਾਰ ਤਿਆਰ ਕੀਤੀ ਹੋਈ ਬੱਗੀ ਨੂੰ ਹਮੇਸ਼ਾ ਨਾਲ ਲੈ ਕੇ ਜਾਂਦੇ ਸਨ। ਇਸ ਬੱਗੀ ਵਿੱਚ ਗੁਰਦੁਆਰਾ ਸਾਹਿਬ ਬਣਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੁੰਦਾ ਸੀ। ਸਾਰਿਆਂ ਦੀ ਸਹਿਮਤੀ ਤੋਂ ਬਾਅਦ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਹਮਲਾ ਕਰਨ ਦੀ ਤੇ ਜਿੱਤ ਪ੍ਰਾਪਤੀ ਲਈ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਗੁਰੂ ਮਹਾਰਾਜ ਦੀ ਦੇਗ ਵਰਤਾਈ ਗਈ। ਹੁਣ ਖਾਲਸਾ ਫੌਜਾਂ ਇੱਕ ਵਾਰ ਫੇਰ ਹਮਲਾ ਕਰਨ ਲਈ ਤਿਆਰ ਬਰ ਤਿਆਰ ਮਹਾਰਾਜਾ ਦੇ ਹੁਕਮ ਦੀ ਉਡੀਕ ਕਰ ਰਹੀਆਂ ਸਨ ਤੇ ਮਹਾਰਾਜਾ ਦੇ ਇਸ਼ਾਰਾ ਕਰਦੇ ਹੀ ਫੌਜਾਂ ਨੇ ਤੇਜ਼ੀ ਨਾਲ ਤਰੱਕੀ ਪਹਾੜੀ ਵੱਲ ਕੂਚ ਕਰ ਦਿੱਤੀ। ਖਾਲਸਾ ਫੌਜਾਂ ਦੀ ਹਰ ਵੱਡੀ ਮੁਹਿੰਮ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਅਕਾਲੀ ਫੂਲਾ ਸਿੰਘ ਜੀ ਤੇ ਉਹਨਾਂ ਦੀ ਨਿਹੰਗ ਸਿੰਘਾਂ ਦੀ ਫੌਜ ਸਭ ਤੋਂ ਅੱਗੇ ਸੀ। ਉਸ ਤੋਂ ਪਿੱਛੇ ਬਾਕੀ ਸਾਰੇ ਜਰਨੈਲ ਆਪੋ ਆਪਣੇ ਜਥਿਆਂ ਦੀ ਅਗਵਾਈ ਕਰਦੇ ਅੱਗੇ ਵੱਧ ਰਹੇ ਸਨ। ਬਣਾਈ ਗਈ ਨੀਤੀ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਅੰਗਰੱਖਕ ਨਿਧਾਨ ਸਿੰਘ ਪੰਜ ਹੱਥਾਂ ਸਭ ਤੋਂ ਪਿੱਛੇ ਚੱਲ ਰਹੇ ਸਨ। ਉਸੇ ਸਮੇਂ ਇੱਕ ਹੋਰ ਸੂਹੀਏ ਨੇ ਮਹਾਰਾਜੇ ਕੋਲ ਪਹੁੰਚ ਕੇ ਇੱਕ ਹਿਲਾ ਦੇਣ ਵਾਲੀ ਖਬਰ ਦੱਸੀ। ਕਹਿਣ ਲੱਗਾ, ਮਹਾਰਾਜ ਠੀਕ ਆਪਣੇ ਤਰ੍ਹਾਂ ਹੀ ਅਜ਼ੀਮ ਖਾਨ ਵੀ ਕਾਬੁਲ ਤੋਂ ਆਪਣੀਆਂ ਤੋਪਾਂ ਦੇ ਆਉਣ ਦੀ ਉਡੀਕ ਕਰ ਰਿਹਾ ਸੀ। ਮਾੜੀ ਖਬਰ ਇਹ ਹੈ ਕਿ ਸਾਡੀਆਂ ਤੋਪਾਂ ਹਜੇ ਰਾਹ ਵਿੱਚ ਹੀ ਹਨ ਤੇ ਅਜ਼ੀਮ ਖਾਨ ਦੀਆਂ ਤੋਪਾਂ ਕਾਬੁਲ ਤੋਂ ਪਹੁੰਚ ਚੁੱਕੀਆਂ ਹਨ। ਜੇ ਆਪਾਂ ਬਿਨਾਂ ਤੋਪਖਾਨੇ ਤੋਂ ਅੱਗੇ ਵਧੇ ਤਾਂ ਅਜ਼ੀਮ ਖਾਨ ਦੀਆਂ ਤੋਪਾਂ ਸਾਡਾ ਵੱਡਾ ਨੁਕਸਾਨ ਕਰ ਸਕਦੀਆਂ ਹਨ। ਕਿਉਂ ਨਾ ਆਪਾਂ ਤੋਪਖਾਨਾ ਆਉਣ ਤੱਕ ਰੁਕ ਜਾਈਏ। ਮਹਾਰਾਜਾ ਰਣਜੀਤ ਸਿੰਘ ਨੂੰ ਸੂਹੀਏ ਦੀ ਗੱਲ ਜੱਚ ਤਾਂ ਗਈ, ਪਰ ਮਸਲਾ ਇਹ ਸੀ ਕਿ ਪੂਰੇ ਜੋਸ਼ ਨਾਲ ਦੁਸ਼ਮਣ ਨੂੰ ਸੋਧਣ ਲਈ ਅੱਗੇ ਵਧ ਰਹੇ ਬਾਬਾ ਅਕਾਲੀ ਫੂਲਾ ਸਿੰਘ ਜੀ ਨੂੰ ਰੋਕਦਾ ਕੌਣ। ਹਾਲਾਂਕਿ ਹਿੰਮਤ ਜੀ ਤਾਂ ਨਹੀਂ ਪੈ ਰਹੀ ਸੀ, ਪਰ ਫਿਰ ਵੀ ਮਹਾਰਾਜਾ ਨੇ ਆਪ ਅੱਗੇ ਵਧ ਕੇ ਗੱਲ ਕਰਨ ਦਾ ਫੈਸਲਾ ਕੀਤਾ। ਘੋੜਾ ਭਜਾ ਕੇ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਕੋਲ ਗਏ ਤੇ ਕੰਬਦੀ ਆਵਾਜ਼ ਵਿੱਚ ਸਾਰੀ ਗੱਲ ਦੱਸ ਕੇ ਤੋਪਖਾਨਾ ਆਉਣ ਤੱਕ ਰੁਕਣ ਦੀ ਬੇਨਤੀ ਕੀਤੀ। ਇਹ ਗੱਲ ਸੁਣ ਕੇ ਫੂਲਾ ਸਿੰਘ ਜੀ ਰੋਹ ਵਿੱਚ ਆ ਗਏ, ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਕਹਿਣ ਲੱਗੇ ਕਿ ਪਰੇ ਹੋ ਜਾ ਕਾਣਿਆ, ਨਹੀਂ ਤਾਂ ਲੋਕ ਕਹਿਣਗੇ ਕਿ ਫੂਲਾ ਸਿੰਘ ਨੇ ਆਪਣੇ ਮਹਾਰਾਜੇ ਦੇ ਹੀ ਸ਼ਮਸ਼ੀਰ ਆਰ ਪਾਰ ਕਰ ਦਿੱਤੀ। ਤੂੰ ਮੈਨੂੰ ਰੋਕ ਕੇ ਅਰਦਾਸ ਦੀ ਬੇਅਦਬੀ ਕਰਨ ਵਾਲਾ ਹੁੰਦਾ ਕੌਣ ਹੈ? ਤੈਨੂੰ ਮਾਣ ਹੋਊਗਾ ਆਪਣੇ ਤੋਪਖਾਨੇ ਤੇ, ਆਪਣੀ ਫੌਜ ਤੇ, ਤੂੰ ਉਡੀਕਦਾ ਰਹਿ ਉਹਨਾਂ ਨੂੰ। ਮੈਨੂੰ ਤਾਂ ਮਾਣ ਹੈ ਉਸ ਅਰਦਾਸ ਤੇ ਜੋ ਮੈਂ ਗੁਰੂ ਸਾਹਿਬ ਦੇ ਮੂਹਰੇ ਕਰਕੇ ਤੁਰਿਆ ਹਾਂ, ਤੇ ਹੁਣ ਰੁੱਕ ਕੇ ਮੈਂ ਉਸ ਦੀ ਬੇਅਦਬੀ ਨਹੀਂ ਹੋਣ ਦੇ ਸਕਦਾ। ਅਸੀਂ ਤਾਂ ਜਾਵਾਂਗੇ ਵੀ ਤੇ ਜਿੱਤਾਂਗੇ ਵੀ। ਇਹ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਨੇ ਘੋੜੇ ਦੀ ਰਫ਼ਤਾਰ ਹੌਲੀ ਕਰ ਦਿੱਤੀ ਤੇ ਬਾਬਾ ਅਕਾਲੀ ਫੂਲਾ ਸਿੰਘ ਜੀ ਆਪਣੇ ਨਿਹੰਗ ਸਿੰਘਾਂ ਦੇ ਟੋਲੇ ਨਾਲ ਅੱਗੇ ਵੱਧਦੇ ਰਹੇ, ਕਿਉਂਕਿ ਫੂਲਾ ਸਿੰਘ ਨੇ ਆਪਣਾ ਅੰਤਿਮ ਫੈਸਲਾ ਸੁਣਾ ਦਿੱਤਾ ਸੀ। ਸੋ ਬਾਕੀ ਫੌਜਾਂ ਨੇ ਵੀ ਪਿੱਛੇ ਪਿੱਛੇ ਵਧਣਾ ਜਾਰੀ ਰੱਖਿਆ। ਜਦੋਂ ਖਾਲਸਾ ਫੌਜਾਂ ਪਹਾੜੀਆਂ ਲਾਗੇ ਜੰਗੇ ਮੈਦਾਨ 'ਚ ਪਹੁੰਚੀਆਂ ਤਾਂ ਪਹਿਲਾਂ ਬਣਾਈ ਨੀਤੀ ਅਨੁਸਾਰ ਬਾਕੀ ਸਾਰੀਆਂ ਫੌਜਾਂ ਤੋਪ ਦੀ ਰੇਂਜ ਤੋਂ ਦੂਰ ਖੜੋ ਗਈਆਂ, ਪਰ ਫੂਲਾ ਸਿੰਘ ਦੇ ਨਿਹੰਗ ਸਿੰਘਾਂ ਦੀ ਫੌਜ ਨੇ ਤੇਜ਼ੀ ਨਾਲ ਮੋਰਚਿਆਂ ਵੱਲ ਵਧਣਾ ਜਾਰੀ ਰੱਖਿਆ। ਫੌਜਾਂ ਨੂੰ ਨੇੜੇ ਆਉਂਦਾ ਵੇਖ ਕੇ ਗਾਜ਼ੀਆਂ ਨੇ ਤੋਪਾਂ ਦੇ ਗੋਲੇ ਛੱਡ ਕੇ ਉਹਨਾਂ ਦਾ ਸਵਾਗਤ ਕੀਤਾ। ਪੂਰੇ ਮੈਦਾਨ ਵਿੱਚ ਅੱਗ ਦਾ ਫਲਾਟਾ ਜਿਹਾ ਛਿੜ ਗਿਆ। ਗੋਲਿਆਂ ਦੀ ਮਾਰ ਨਾਲ ਕਈ ਸਿੰਘ ਸ਼ਹੀਦ ਹੋਏ, ਪਰ ਤੇਜ਼ੀ ਨਾਲ ਵਧਣਾ ਜਾਰੀ ਰੱਖਦਿਆਂ ਉਹ ਛੇਤੀ ਹੀ ਮੋਰਚਿਆਂ ਦੇ ਨੇੜੇ ਆ ਗਏ ਤੇ ਤੋਪਾਂ ਦੇ ਗੋਲੇ ਉਹਨਾਂ ਦੇ ਸਿਰ ਦੇ ਉੱਤੋਂ ਟੱਪਣ ਲੱਗ ਪਏ। ਇਸ ਤੋਂ ਬਾਅਦ ਨਿਹੰਗ ਸਿੰਘ ਘੋੜਿਆਂ ਤੋਂ ਉੱਤਰ ਕੇ ਮੋਰਚਿਆਂ 'ਚ ਵੜ ਗਏ ਤੇ ਉੱਥੇ ਕੱਟ ਵੱਢ ਅਤੇ ਹੱਥੋਂ ਪਾਈ ਸ਼ੁਰੂ ਹੋ ਗਈ, ਜਿਸ ਨਾਲ ਮੋਰਚਿਆਂ 'ਚ ਤੋਪ ਚਲਾਉਣ ਵਾਲਿਆਂ ਦਾ ਧਿਆਨ ਭੰਗ ਹੋ ਗਿਆ ਤੇ ਮੌਕੇ ਦਾ ਫਾਇਦਾ ਚੱਕ ਕੇ ਬਾਕੀ ਖਾਲਸਾ ਫੌਜ ਵੀ ਛੇਤੀ ਦਿਨੀ ਘੋੜੇ ਭਜਾ ਕੇ ਮੋਰਚਿਆਂ ਤੱਕ ਪਹੁੰਚ ਗਈਆਂ। ਹੁਣ ਜੰਗ ਆਪਣੇ ਪੂਰੇ ਜੋਬਨ 'ਤੇ ਸੀ। ਸਵੇਰ ਤੋਂ ਸ਼ਾਮ ਤੱਕ ਵੱਡੇ ਪੱਧਰ 'ਤੇ ਕੱਟ ਵੱਟ ਚੱਲਦੀ ਰਹੀ। ਦੋਵਾਂ ਪਾਸਿਆਂ ਦੇ ਹਜ਼ਾਰਾਂ ਫੌਜੀ ਸ਼ਹੀਦ ਹੋ ਗਏ, ਚਾਰੇ ਪਾਸੇ ਲਾਸ਼ਾਂ ਦੇ ਢੇਰ ਦਿਖ ਰਹੇ ਸਨ। ਪੂਰੇ ਜੰਗੇ ਮੈਦਾਨ ਵਿੱਚ ਲਹੂ ਦਾ ਲਾਲ ਗਲੀਚਾ ਵਿਛ ਗਿਆ ਸੀ। ਹੌਲੀ ਹੌਲੀ ਸਿੱਖ ਅਫਗਾਨਾਂ 'ਤੇ ਭਾਰੀ ਪੈਣ ਲੱਗ ਪਏ। ਇਸ ਦੌਰਾਨ ਅਜ਼ੀਮ ਖਾਨ ਦੀ ਨਜ਼ਰ ਬਾਬਾ ਅਕਾਲੀ ਫੂਲਾ ਸਿੰਘ 'ਤੇ ਪਈ, ਜੋ ਗਾਜਰ ਮੂਲੀ ਵਾਂਗ ਅਫਗਾਨਾਂ ਨੂੰ ਵੱਢ ਰਹੇ ਸਨ। ਉਸ ਨੇ ਛੇਤੀ ਦਿਨੀ ਆਪਣੇ ਸਭ ਤੋਂ ਪੱਕੇ ਨਿਸ਼ਾਨਚੀ ਅਨਵਰ ਖਾਨ ਨੂੰ ਅਕਾਲੀ ਫੂਲਾ ਸਿੰਘ 'ਤੇ ਨਿਸ਼ਾਨਾ ਲਾਉਣ ਲਈ ਭੇਜਿਆ। ਅਨਵਰ ਖਾਨ ਨੇ ਇੱਕ ਚਟਾਨ ਦੀ ਓਟ ਲੈ ਕੇ ਬੰਦੂਕ ਨਾਲ ਫੂਲਾ ਸਿੰਘ ਜੀ 'ਤੇ ਨਿਸ਼ਾਨਾ ਲਾ ਦਿੱਤਾ, ਪਰ ਉਹ ਚੁੱਕ ਗਿਆ ਤੇ ਗੋਲੀ ਛਾਤੀ ਦੀ ਥਾਂ ਪੱਟ 'ਤੇ ਆ ਵੱਜੀ। ਪੱਟ ਨੂੰ ਪਾਰ ਕਰਕੇ ਗੋਲੀ ਸਿੱਧੀ ਘੋੜੇ ਦੇ ਦਿਲ ਵਿੱਚ ਜਾ ਵੱਜੀ। ਇਹ ਫੂਲਾ ਸਿੰਘ ਜੀ ਦਾ ਪਸੰਦੀਦਾ ਘੋੜਾ ਸੀ, ਜੋ ਉਹਨਾਂ ਨੇ ਪੁੱਤਰਾਂ ਵਾਂਗ ਪਾਲਿਆ ਸੀ। ਘੋੜੇ ਦੇ ਬੰਨ ਤੋਂ ਬਾਅਦ ਬਾਬਾ ਜੀ ਨੇ ਆਪਣਾ ਪਰਨਾ ਗਲ 'ਚੋਂ ਲਾ ਕੇ ਪੱਟ 'ਤੇ ਬੰਨ ਲਿਆ ਤੇ ਫਿਰ ਇੱਕ ਉੱਚੀ ਚਟਾਨ 'ਤੇ ਚੜ੍ਹ ਕੇ ਦੁਸ਼ਮਣ ਫੌਜ 'ਤੇ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸੇ ਤਰ੍ਹਾਂ ਹੀ ਉਹ ਲਗਭਗ 2 ਘੰਟੇ ਤੱਕ ਦੁਸ਼ਮਣ 'ਤੇ ਗੋਲੀਆਂ ਵਰਾਉਂਦੇ ਰਹੇ। ਅਨਵਰ ਖਾਨ ਚੁੱਕ ਗਿਆ ਤਾਂ ਹੁਣ ਅਫਗਾਨੀ ਜਰਨੈਲ ਨੇ ਇੱਕ ਦੂਸਰੇ ਨਿਸ਼ਾਨਚੀ ਨੂੰ ਭੇਜਿਆ। ਉਸ ਨਿਸ਼ਾਨਚੀ ਨੇ ਦਰਖਤ 'ਤੇ ਚੜ੍ਹ ਕੇ ਨਿਸ਼ਾਨਾ ਬੰਨਿਆ ਅਤੇ ਇੱਕ ਤੋਂ ਬਾਅਦ ਇੱਕ 7 ਗੋਲੀਆਂ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸੀਨੇ 'ਚੋਂ ਆਰ ਪਾਰ ਕਰ ਦਿੱਤੀਆਂ। ਖੂਨ ਨਾਲ ਲਹੂ ਲੁਹਾਣ ਹੋਣ ਤੋਂ ਬਾਅਦ ਵੀ ਬਾਬਾ ਅਕਾਲੀ ਫੂਲਾ ਸਿੰਘ ਜੀ ਅੰਤ ਸਮੇਂ ਤੱਕ ਦੁਸ਼ਮਣ ਨਾਲ ਲੜਦੇ ਰਹੇ। ਆਖਿਰਕਾਰ ਅਫਗਾਨੀ ਸਿੱਖਾਂ ਦੀ ਮਾਰ ਨਹੀਂ ਝੇਲ ਪਾਏ ਅਤੇ ਸ਼ਾਮ ਹੋਣ ਤੱਕ ਉਹਨਾਂ ਦੇ ਪੈਰ ਉਖੜਨ ਲੱਗ ਪਏ।
अनवर खान समेत सारे अफगानी भज गए ते सिखां ने इस जंग विच फतेह प्राप्त की। जंग तो बाद जो बाबा जी नूं लभण की कोशिश की गई तो जिथे सब तो वड्डा लाशां दा ढेर सी उत्थे बाबा अकाली फूला सिंह जी की देह खून नाल लथपथ पई सी। ओ इस दुनिया नूं छड्ड के गुरु महाराज के चरणों विच सचखंड पधार गए सन। सो ए सी उस जंग की दास्तान जिस नूं महाराजा रणजीत सिंह अपने जीवन की सब तो खतरनाक जंग मनते सन। पर यूट्यूब ते इस जंग ते बनिया ए पहला वीडियो है, सो वीडियो नूं लाइक करके इस नूं अगे वध तों वध शेयर जरूर करियो ताकि साडी सारी कम्युनिटी नूं इस जंग बारे पता लग सके। ते नवें आई संगत नूं बेनती है कि चैनल नूं सबसक्राइब करके बैल आइकोन जरूर प्रेस कर दिओ। अगला वीडियो केड़े टॉपिक ते देखना चाहते हो कमेंट बॉक्स में टाइप करके दस्यो ते इस चैनल दे इंस्टाग्राम पेज नूं भी फॉलो कर लियो, उत्थे भी तुहानूं कई महत्वपूर्ण जानकारियां मिलदियां हन। ते जाण तों पहला कमेंट बॉक्स में वाहिगुरू जी लिख के अपनी हाजरी जरूर लवा दिओ। वाहिगुरू जी का खालसा, वाहिगुरू जी की फतेह।